हाँ जी सत श्री अकाल जी। गुड मॉर्निंग। तेरी मम्मी लकड़ा ले आई। नूर दी मम्मी सवेरे 6 बजे झाड़ू कढ़ी जांदी है ते बदल होए पे आ। रात मीह पिया किते ना किते जरूर, पर साढ़े नहीं पिया। नूर नंगा नंगा फिरदा उत्थे। मोटरसाइकिल अंदर खड़ा सी, अंदर मच्छर सी, तां करके मैं बाहर कढ़ता। नूर फिर अंदर जांदा सी, नहीं तां मच्छरां च। लगदी है कमेंट करके दसो भी नूर दी मम्मी गोरी होगी कि नहीं होगी। पसा परां ते मड़े पसा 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 की मुंडा गया देखियो। उधर माता झाड़ू कढ़ी ने दो बिल्ला भजन की कोशिश च। सारे घर दुद्ध पींदा हो जाता। हाँ जी सत श्री अकाल जी। गुड मॉर्निंग सारे। ते 6 बज चुके आ ते नूर दी मम्मी ने नाश्ता पानी कर लिया है ना। नहीं किता नहीं किता। झाड़ू कट दी फिरदी है। मैं मीन आ जदा कट दी काल जे झाड़ू कट दी। तोड़ दो इन गुड नु। मेरी गल सुन। ते आज दे एक नवे ब्लॉग नु इथों स्टार्ट कर दे आ। ते मौसम होया पूरे बदल होए पे रात दे बिजली गड़क गड़क कर दी है। नूर दी मम्मी ले आई चाह ते नाल दो दो रोटियां नाश्ते वालियां ते आपां पीनियां चाह। ते मुंडा ना बल जे, मुंडा ना बल जे भाई, मुंडा ना बल जे। गर्मी बहुत ज्यादा। पहला मुंडे नूं चाह चुलस दो। नूर दी बस मैं मेरे तो लै गई फट रखी जी। मां बिलो बगे बिले आंदा की करेंगी। बगे बगे बिले आंदा की करेंगी। शुक्र है कई दिन बाद अज घ्यो आ गया। दुध मुक गया ही नाल नाल घ्यो भी मुक गया। मैं तो बेचारी दे दिंदी कदे कदे। ऐ तो साडी गांस लखणी है बेचारी कनी दे दिंदी ते। कई बार तो सोच मुल लियाइए मुल लियाइए। कई बार घ्यो कट लें। नूर दे डैडी हो गए नहा धो के तैयार ते अज संगत ते जान दी सलाह। ते बदल होए पे आ, मीह ना आया फिर तो जरूर जावांगे। जे मीह आ गया फिर टाल भी हो सकदी है ना। अज कदे कदे मुंडा बड़ा सोहना बन जांदा। आपां चले आ रामपुर जिहड़ी सतसंग ते। ते घरे ब्लॉग बनाउण दा टाइम नहीं लग्गिया क्योंकि मैं ऑलरेडी लेट सीगा। नूर दी मम्मी ने मैनू फोन बथेरे करे पर नाती नहीं है ना, दत्ती नहीं ना, तां करके मैं लेट हाँ। 11 मैनू हजे बज चुके आ। हजे तक मैं पिंड चो ही निकलिया ते हजे मैं तकरीबन चलना गा इत्थों किन्ने किलोमीटर 20 किलोमीटर होर चलना। तो पता नहीं 10 बजे संगत लगती, पता नहीं 11 बजे। मैं लगता लास्ट ही पहुँचा, पर पहुँचागे है ना, इन्ना तो पक्का। तो नूर की मम्मी ने मसा दवा दवा नवाई ये टाइम वाला ला दी है फाउंडेशन से तड़न दे है ना। टाइम वाला उन्होंने नूर दिखा दे। नूरी नूर नज़ारे ले जाता पिछे बैठा। तो असं चले काले घोड़े से क्योंकि साढ़े को वीडी वह है नहीं गी फार्चूनर है ना, है नहीं ना फार्चूनर है नहीं गी साढ़े को सिर्फ काला घोड़ा ही असं वे चलते हैं। हाँ जी आप संगत से पहुँच गए सी। तो पहुँचे तो आप लास्ट जी है ना वोटो एक शब्द रह गया। हाँ पर ए भी पहुँच गए, हाजरी लग गई साड़ी, पहुँचे असी जमा लास्ट। जिन्हों के मतलब 5 साल के दरम्यान विआह हुए थे उन्होंने प्रेम निशानियां दित्तियां। बहुत वड्डा मौका चूक जाते जे आप ना पहुँचते तो ना। पिता जी के हथों जिहड़ियां निशानियां दित्तियां सी वो मिल गई। तो हुण आपां चले आ डेरे तो घर नूं। तो घर नूं इन्ना ही टाइम लगना जिन्ना आउंदिया लग्या सी उन्ना ही जाउंदिया लगना, मतलब 20-25 किलोमीटर आ। खाई तो जाती खाई
ਆ ਦੇਖੋ ਬਾਈ ਕਿੰਨਾ ਸੰਘਰਸ਼ ਕਰਦਾ ਯਾਰਾ ਤੇ ਆਪਾਂ ਕਈ ਵਾਰੀ ਐ ਹੋੜ ਕਰਦੇ ਆ ਵੀ ਯਾਰ ਮੇਰੇ ਕੋਲੇ ਗੱਡੀ ਹੈ ਨਹੀਂ ਗੀ ਹਨਾ ਤੇ ਗੱਡੀ ਵਾਲਾ ਐ ਸੋਚਦਾ ਵੀ ਮੇਰੇ ਕੋਲੇ ਵੱਡੀ ਗੱਡੀ ਫਾਰਚੂਨਰ ਹੋਵੇ ਹਨਾ ਤੇ ਹੁਣ ਉਹ ਮੇਰੇ ਪਿੱਛੇ ਭਾਈ ਵਿਚਾਰਾ ਰਕਸ਼ੇ ਵਾਲਾ ਸੀ ਮੈਂ ਮੋਟਰਸਾਈਕਲ ਤੇ ਹਨਾ ਉਹਦੇ ਤੋਂ ਮੈਂ ਚੰਗਾ ਹਨਾ ਚੰਗਾ ਨਾ ਹੁਣ ਉਹ ਵਿਚਾਰਾ ਰਕਸ਼ੇ ਵਾਲਾ ਐ ਸੋਚਦਾ ਹੋਣਾ ਯਾਰ ਮੇਰੇ ਕੋਲੇ ਮੋਟਰਸਾਈਕਲ ਹੋਵੇ ਹਨਾ ਮਤਲਬ ਹਰ ਇਨਸਾਨ ਨੂੰ ਸੰਤੁਸ਼ਟੀ ਹੈ ਨਹੀਂ ਗੀ ਹਨਾ ਕਿਸੇ ਚੀਜ਼ 'ਤੇ ਪਰ ਆਪਾਂ ਨੂੰ ਸੰਤੁਸ਼ਟੀ ਆ ਆਪਾਂ ਕਾਲੇ ਘੋੜੇ ਤੇ ਬਹੁਤ ਖੁਸ਼ ਹਾਂ ਪਰਮਾਤਮਾ ਨੇ ਜਿੱਦੇ ਦਿੱਤਾ ਉਹਦੇ ਗੱਡੀ ਲਿਆਵਾਂਗੇ ਹਨਾ ਤੇ ਹਾਂ ਨਾ ਪੁੱਤ ਆ ਦੇਖੋ ਝਾ ਕਰਦਾ ਬਰਾਸ਼ਾਂ ਪਾੜੀਆਂ ਨਾ ਪੁੱਤ ਤੇ ਜਿੱਥੇ ਪਰਮਾਤਮਾ ਨੇ ਰੱਖੇ ਆ ਨਾ ਉੱਥੇ ਰਹਿਣਾ ਆਏ ਹਾਏ ਕੰਨ ਖਾ ਗਿਆ ਹਾਂ ਤੇ ਉੱਥੇ ਰਹਿਣਾ ਚਾਹੀਦਾ ਜਿੱਥੇ ਪਰਮਾਤਮਾ ਰੱਖੇ ਆ ਨਾ ਭਾਵੇਂ ਪਾਟੇ ਪੁਰਾਣੇ ਭਾਵੇਂ ਝੁੱਪੀਆਂ ਭਾਵੇਂ ਕੋਠੀਆਂ ਹੈ ਨਾ ਅਤੇ ਅਸੀਂ ਸੰਗਤ ਤੋਂ ਆ ਗਏ ਸੀ ਅਤੇ ਆਏ ਸੀ ਉਦੋਂ ਮੀਂਹ ਪਈ ਜਾਂਦਾ ਸੀ ਹੈ ਨਾ ਆ ਗਿਆ ਨੂਰ ਚੱਕੀ ਉਦੋਂ ਮੀਂਹ ਪਈ ਜਾਂਦਾ ਸੀ ਤਾਂ ਕਰਕੇ ਮੈਂ ਵਲੌਗ ਨਹੀਂ ਬਣਾ ਸਕਿਆ ਅਸੀਂ ਰਾਹ 'ਚ ਵੀ ਰੁਕ ਗਏ ਸੀ ਇੱਕ ਦੋ ਵਾਰੀ ਰਸਤੇ 'ਚ ਇੰਨਾ ਜ਼ਿਆਦਾ ਮੀਂਹ ਆ ਗਿਆ ਸੀ ਵੀ ਅਸੀਂ ਰੁਕ ਗਏ ਸੀ ਹੈ ਨਾ ਅਤੇ ਫਿਰ ਅਸੀਂ ਪਹੁੰਚੇ ਹਾਂ ਢਾਈ ਤੋਂ ਉੱਪਰ ਸੀ ਟਾਈਮ ਹੈ ਨਾ ਜਦੋਂ ਘਰੇ ਪਹੁੰਚੇ ਆਪਾਂ ਹਾਂ ਢਾਈ ਕੁ ਦੇ ਤਕਰੀਬਨ ਅਸੀਂ ਘਰੇ ਪਹੁੰਚ ਗਏ ਸੀ ਅਤੇ ਉਦੋਂ ਬਾਅਦ ਫਿਰ ਮਤਲਬ ਵਲੌਗ ਬਣਾਉਣ ਦਾ ਕੋਈ ਸੀਨ ਨਹੀਂ ਸੀ ਮੰਮੀ ਹੁਣ ਸੁੱਤੇ ਪਏ ਸੀ ਤਾਂ ਕਰਕੇ ਮੈਂ ਇੱਧਰ ਦੇਖੋ ਹੁਣ ਚੁੱਪ ਹੋ ਗਿਆ ਨਾ ਕੈਮਰਾ ਦੇਖ ਕੇ ਤਾਂ ਕਰਕੇ ਮੈਂ ਵਲੌਗ ਨਹੀਂ ਬਣਾਇਆ ਹੁਣ ਵਲੌਗ ਬਣਾਇਆ ਹੁਣ ਮੈਂ ਲੇਟ ਹੋ ਗਿਆ 6 ਵੱਜ ਗਏ ਉਹਦੇ ਨੂਰਾ ਉਹਦੀ ਮੰਮੀ ਦੀ ਚੀਚੀ ਕਰਦਾ ਖਾ ਗਿਆ ਖਾ ਗਿਆ ਕਰੀ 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 ਖਾ ਗਿਆ ਖਾ ਗਿਆ ਖਾ ਗਿਆ ਇਹ ਉਹ ਖਾ ਉਹ ਖਾ ਗਿਆ ਇੰਨਾ ਪਿਆਰ ਆ ਉਹਦੀ ਮਾਂ ਨਾਲ ਨੂਰ ਨੂੰ ਅਤੇ ਨੂਰ ਦੀ ਮੰਮੀ ਨੇ ਸਾਰੇ ਕੰਮ ਕਰ ਲਏ ਨੂਰ ਦੀ ਮੰਮੀ ਗੁੰਨੂਗੀ ਆਟਾ ਆਟਾ ਲੇਟ ਪੀਣਾ ਦਿੱਤਾ ਤਾਂ ਕਰਕੇ ਪੀਣਾ ਹਜੇ ਤਾਈਂ ਕਰਿਆ ਨਹੀਂ ਹੈ ਨਾ ਇਹਨਾਂ ਦਾ ਕਰ ਰੱਖਿਆ ਅਤੇ ਉਹ ਦੂਜਾ ਆਟਾ ਨਹੀਂ ਪੀਸਿਆ ਹੈ ਨਾ ਚੱਕੀ ਵਾਲੇ ਨੇ ਮੀਂਹ ਪਈ ਜਾਂਦਾ ਸੀ ਤਾਂ ਕਰਕੇ ਆਟਾ ਨਹੀਂ ਪੀਸਿਆ ਤਾਂ ਕਰਕੇ ਮਾਸੀ ਘੋਟੋ ਤੋਂ ਆਟਾ ਫੜਿਆ ਸੀ ਉਹ ਸਵੇਰੇ ਪਕਾ ਲਿਆ ਅਤੇ ਹੁਣ ਫਿਰ ਚੱਕੀ ਤੋਂ ਮਾਤਾ ਇੱਕ ਪੀਪਾ ਹੋਰ ਲੈ ਕੇ ਆਈ ਹੈ ਅੱਜ ਗੱਟਾ ਪੀਊਗਾ ਫਿਰ ਹੀ ਕੰਮ ਚੱਲੂਗਾ ਹੈ ਨਾ ਪਤਾ ਨਹੀਂ ਸੁੱਤੀ ਹੈ ਨੂਰ ਦੀ ਅਤੇ ਨੂਰ ਕਿੰਨੇ ਘੰਟੇ ਸੁੱਤਾ ਲਓ ਵੀ ਆਟਾ ਗੁੰਨਿਆ ਗਿਆ ਅਤੇ ਨੂਰ ਨੂੰ ਕੌਣ ਲੈ ਗਿਆ ਮੰਮੀ ਨੂਰ ਨੂੰ ਲੈ ਗਈ ਅਤੇ ਮੰਮੀ ਗਈ ਆ ਆਟਾ ਲੈ ਕੇ ਆਉਂਦਾ ਸੀ ਪੀਪਾ ਫੜਾਉਣ ਹੈ ਨਾ ਅਤੇ ਉਹ ਪੀਪਾ ਮੈਂ ਦੱਸਿਆ ਹੀ ਹੈ ਪਹਿਲਾਂ ਵੀ ਆਟਾ ਸਾਡਾ ਪੀਆ ਨਹੀਂ ਤਾਂ ਕਰਕੇ ਮੰਮੀ ਪੀਪੇ 'ਚ ਆਟਾ ਲੈ ਕੇ ਆਈ ਵੈਸੇ ਚੱਕੀ ਸਾਡੇ ਨੇੜੇ ਹੀ ਆ ਇੱਥੋਂ ਜਿਵੇਂ ਆਪਾਂ ਲਾ ਲਈਏ 5-7 ਘਰ ਛੱਡ ਕੇ ਹੀ ਆ ਹੈ ਨਾ ਅਤੇ ਚੱਕੀ ਨੇੜੇ ਹੀ ਆ ਮਾਤਾ ਹੀ ਆ ਮੈਨੂੰ ਤਾਂ ਇੰਨਾ ਟਾਈਮ ਨਹੀਂ ਹੁੰਦਾ ਸੱਤੀ ਦੇ ਪੇਪਰ ਆ ਸੱਤੀ ਪੜ੍ਹਦਾ ਪਹਿਲਾਂ ਸੱਤੀ ਲਿਆਉਂਦਾ ਸੀ ਕਰਤਾ ਤਰਤਾ ਉਹੀ ਸੀ ਸਾਰਾ ਹੁਣ ਉਹਦੇ ਪੇਪਰ ਆ ਅਤੇ ਉਹ ਲਾਇਬ੍ਰੇਰੀ ਜਾਣ ਲੱਗ ਗਿਆ ਨੂਰ ਦੀ ਮੰਮੀ ਲੱਕੜਾਂ ਲੈ ਆਈ ਇਹ ਸੁੱਕੀਆਂ ਲੱਕੜਾਂ ਅੱਡ ਰੱਖੀਆਂ ਹੋਈਆਂ ਕੀ ਕਿੱਥੇ ਮੰਮੀ ਨੇ ਇਹ ਸੁੱਕੀਆਂ ਲੱਕੜਾਂ ਇਹ ਉਸ ਅੰਦਰ ਰੱਖੀਆਂ ਉਹ ਜਿਹੜਾ ਅੰਦਰ ਆ ਨਾ ਉਸ ਅੰਦਰ ਮੰਮੀ ਸੁੱਕੀਆਂ ਲੱਕੜਾਂ ਰੱਖ ਦਿੰਦੇ ਗਿੱਲੀਆਂ ਲੱਕੜਾਂ ਉਹ ਪਈਆਂ ਬਾਹਰ ਉਹ ਗਿੱਲੀਆਂ ਕਿੰਨੀਆਂ ਪੰਡਾਂ ਅੰਦਰ ਰੱਖੀਆਂ ਸੁੱਕੀਆਂ ਲੱਕੜਾਂ ਦੋ ਤਿੰਨ ਥੱਬੀਆਂ ਰੱਖੀਆਂ ਵੀ ਜਿਵੇਂ ਅੱਜ ਮੌਸਮ ਮੈਂ ਦੱਸਣਾ ਹੀ ਭੁੱਲ ਗਿਆ ਮੀਂਹ ਆਪਣੇ ਆਉਣ ਤੋਂ ਪਹਿਲਾਂ ਹੀ ਪੈ ਗਿਆ ਸੀ ਇੱਥੇ ਹੈ ਨਾ ਜਦੋਂ ਆਪਾਂ 2:30 ਵਜੇ ਆਏ ਉਦੋਂ ਪਹਿਲਾਂ ਪੈ ਚੁੱਕਿਆ ਸੀ ਹੈ ਨਾ ਮੇਰੇ ਜਾਣ ਤੋਂ ਬਾਅਦ ਹਾਂ ਸੰਗਤ 'ਤੇ ਗਏ ਹਾਂ ਉਦੋਂ ਅਸੀਂ ਵਾਪਸ ਆਏ ਹਾਂ ਨਾ ਸਾਡੇ ਆਉਣ ਤੋਂ ਪਹਿਲਾਂ ਪੈ ਕੇ ਮੀਂਹ ਬੰਦ ਹੋ ਗਿਆ ਸੀ ਹੈ ਨਾ ਨੂਰ ਦੀ ਮੰਮੀ ਨੇ ਸਮੋਸਾ ਵੀ ਖਾਧਾ ਸੀ ਅੱਜ ਹੈ ਨਾ ਖਾਧਾ ਸੀ ਨਾ ਸਵਾਦ ਸੀ ਮਿਰਚਾਂ ਬਹੁਤ ਸੀ ਯਾਰ ਮੈਨੂੰ ਤਾਂ ਨਹੀਂ ਸਵਾਲ ਮੈਨੂੰ ਤਾਂ ਹਿਜਕੀ ਛੁੱਟ ਜਾਂਦੀ ਜੇ ਮਿਰਚਾਂ ਜ਼ਿਆਦਾ ਹੋਣ ਮੈਨੂੰ ਤਾਂ ਹਿਜਕੀ ਲੱਗ ਗਈ ਨੂਰ ਦੀ ਮੰਮੀ ਨੇ ਪਾ ਕੇ ਸੋਸ ਫਾਰਟ ਹੋ ਗਈ ਇੱਕ ਚੀਜ਼ ਨੋਟ ਕਰੀਏ ਸਮੋਸਾ ਵੱਡਾ ਬਹੁਤ ਸੀ ਸਵਾਦ ਲੱਗਿਆ ਮੈਨੂੰ ਤਾਂ ਢਿੱਡ ਭਰ ਗਿਆ ਸਾਰਾ ਮੇਰਾ ਤਾਂ ਕੁਛ ਡੇਰੇ ਤੋਂ ਲੰਗਰ ਪਾਣੀ ਛੱਕ ਕੇ ਆਏ ਸੀ
ਉਸ ਇੱਕ ਇੱਕ ਸਮੋਸਾ ਖਾ ਲਿਆ। ਨੂਰ ਦੀ ਮੰਮੀ ਕਹਿੰਦੀ ਮੀਂਹ ਦਾ ਮੌਸਮ ਆ, ਇੱਕ ਛੋਲਿਆਂ ਵਾਲਾ ਸਮੋਸਾ ਖਾਈਏ। ਮੈਂ ਕਿਹਾ ਚਲੋ ਵੀ ਉਹ ਖਾ ਤਾ। ਮੈਂ ਤਾਂ ਮੌਸਾ ਹੀ ਇੰਨਾ ਕੁ ਨਾ ਇੰਨਾ ਕੁ ਮੈਂ ਵਿੱਚ ਹੀ ਛੱਡਤਾ ਸੀ। ਨੂਰ ਦੀ ਮੰਮੀ ਨੇ ਸਾਰਾ ਚੱਕਤਾ। ਬਾਅਦ 'ਚ ਤਾਂ ਦੂਵੀਂ ਰੱਜ ਗਈ ਸੀ ਹੈ ਨਾ, ਮੇਰੇ ਵਾਲਾ ਖਾਧਾ ਨਹੀਂ। ਮੈਂ ਕਿਹਾ ਮੇਰੇ ਵਾਲਾ ਖਾ ਲਾ ਥੋੜ੍ਹਾ ਜਿਹਾ। ਕਹਿੰਦੀ ਨਾ ਨਾ ਮੈਂ ਨਹੀਂ ਖਾਂਦਾ। ਇੰਨੀ ਮਿਰਚ ਉਹਦੇ ਵਿੱਚ। ਹੁਣ ਜਦ ਪਤਾ ਕਿਉਂ ਕਰਦਾ, ਬਾਹਰ ਮੋਟਰਸਾਈਕਲ ਖੜਾ ਮੈਂ ਤਾਂ ਕੁੰਡੀ ਲਾ ਹੀ, ਹੁਣ ਉੱਧਰ ਜਾਂਦਾ ਮੈਂ ਤਾਂ। ਮੈਨੂੰ ਪਤਾ ਮੇਰੀ ਜੰਮੀ ਲਾਦਦਾ ਮੋਟਰਸਾਈਕਲ ਕੋਲ ਜਾਊਗਾ। ਉਹ ਰੋਂਦਾ ਜਾਂਦਾ ਨਾਲੇ ਪਹਿਲਾਂ ਪਾਉਂਦਾ ਜਾਂਦਾ। ਇਹ ਉਹ ਦੇਖ ਲਓ, ਹੁਣ ਪਿੱਛੇ ਦੇਖਦਾ ਵੀ ਖੋਲ ਜਾਓ ਕੋਈ ਆ ਕੇ। ਮੋਟਰਸਾਈਕਲ ਦਿਖੇ ਬਾਅਦ ਐਂ ਰਾਂਦ ਪੈਂਦੀ ਹੈ। ਘਰੇ ਲਿਆ ਮੋਟਰਸਾਈਕਲ ਹੈ ਮਾਤਾ, ਅੰਦਰ ਵੜ ਕੇ ਖਿਲਾ ਦਾ, ਦੋ ਮਿੰਟ ਖੇਡ ਲੂਗਾ ਨਾਲ ਹੀ। ਹੁਣ ਇੰਨਾ ਜਿੱਦੀ ਹੋ ਗਿਆ, ਇੰਨਾ ਜਿੱਦੀ ਹੋ ਗਿਆ, ਹੁਣ ਜਦ ਤੱਕ ਬਾਹਰ ਨਹੀਂ ਕੱਢਦੇ ਨਾ ਉਦ ਤੱਕ ਐਂ ਟੀਂ ਟੀਂ ਕਰੀ ਜਾਊਗਾ। ਨੂਰ ਦੀ ਮੰਮੀ ਲੱਗ ਗਈ ਅੱਗ ਬਾਲਣ, ਅਤੇ ਹੁਣ ਇੰਨੇ ਗਿੱਲੇ ਮੌਸਮ 'ਚ ਨਾ ਅੱਗ ਬਾਲਣਾ ਇੱਕ ਖੰਡੇ ਦੀ ਧਾਰ ਤੋਂ ਘੱਟ ਨਹੀਂ ਗਿਆ, ਹੈ ਨਾ ਨੂਰ ਦੀ ਮੰਮੀ। ਹੁਣ ਗਿੱਲੇ ਮਤਲਬ ਲੱਕੜਾਂ ਅੰਦਰ ਤਾਂ ਰੱਖੀਆਂ, ਪਰ ਫਿਰ ਵੀ ਕਿਤੇ ਨਾ ਕਿਤੇ ਸਲਾਬੀਆਂ ਜ਼ਰੂਰ ਹੋ ਜਾਂਦੀਆਂ, ਹੈ ਨਾ। ਅੱਗ ਬਾਲਣ ਵਾਸਤੇ ਨੂਰ ਦੀ ਮੰਮੀ ਯੂਜ ਕਰਦੀ ਆ ਮੌਜਾਮੇ ਦਾ, ਜਿਹਨੂੰ ਆਪਾਂ ਲਫਾਫਾ ਕਹਿ ਦਿੰਦੇ ਹਾਂ ਪੰਜਾਬੀ 'ਚ। ਮੌਜਾਮੇ ਲਫਾਫੇ ਦਾ, ਪੋਲੀਥੀਨ ਕਹਿ ਲਈਏ, ਕੁਛ ਵੀ ਕਹਿ ਲਈਏ, ਹੈ ਨਾ। ਇਹ ਉੱਤੇ ਰੱਖਦਾ ਬੱਚਾ ਹੈਗਾ, ਬੱਚਿਆਂ ਵਾਲੀਆਂ ਹੈਬਿਟਾਂ ਹੀ ਕਰੂਗਾ। ਐਂ ਲਾ ਕੇ ਮੌਜਾਮਾ ਥੱਲੇ ਥੱਲੇ ਇਸ ਵਜੋਂ ਲਾਉਂਦੀ ਵੀ ਉੱਤੇ ਲੱਕੜਾਂ ਆ ਗਈਆਂ, ਥੱਲੋਂ ਅੱਗ ਚੜ੍ਹ ਜੂਗੀ ਅਤੇ ਲੱਕੜਾਂ ਨੂੰ ਅੱਗ ਚੜ੍ਹ ਜੂਗੀ। ਮੰਮੀ ਟਾਈਮ ਨਹੀਂ ਅੱਗ ਦਾ, ਦੁੱਧ ਦਾ, ਅੱਗ ਅੱਗ ਪਾਉਣ ਦਾ, ਅੱਗ ਪਾਉਣ ਦਾ ਵੀ ਕੋਈ ਟਾਈਮ ਹੈ ਕਿ ਦੁੱਧ ਦਾ? ਗਾਂ ਆਪਣੀ ਕਿੰਨੇ ਕਿਲੋ ਦੁੱਧ ਦੇਣ ਲੱਗ ਗਈ ਹੁਣ। ਨੂਰ ਦੀ ਮੰਮੀ ਰੋਟੀ ਲਾਈ ਜਾਂਦੀ ਹੈ ਅਤੇ ਨੂਰ ਰੋਈ ਜਾਂਦਾ। ਅਤੇ ਅੱਜ ਦੇ ਬਲੌਗ 'ਚ ਬਸ ਇੰਨਾ ਹੀ। ਹੋਪਸ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ। ਜੇ ਬਲੌਗ ਵਧੀਆ ਲੱਗਿਆ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮੇਰੇ ਪਿੱਛੇ ਆ ਗਿਆ ਰੋਂਦਾ ਰੋਂਦਾ। ਅਸੀਂ ਤੁਹਾਨੂੰ ਮਿਲਾਂਗੇ ਕੱਲ੍ਹ ਕਿਸੇ ਨੈਕਸਟ ਵਧੀਆ ਜਿਹੇ ਬਲੌਗ ਦੇ ਨਾਲ। ਤਦ ਤੱਕ ਦੇ ਲਈ ਬਾਏ ਐਂਡ ਰੱਬ ਰੱਖਾ।